जाओ शावानी गिरधारी लाल फीचरिंग सारा गुरपाल। वाह वाह वाह। की करिए की कर सकते हैं आप, कहना पैंदा है जो डिमांड है सर दी, जो कैमरे से डिमांड करनी पैंदी है। बट यस इन रियल लाइफ आई वुड से ही सच अ फनी गाय। ब्यूटी हर पैकेज चाहती है। ब्यूटी का मतलब लीन होना, पतले होना, गोरे होना, लंबे होना, ये चीज़ां ये ब्यूटी बैरियर्स ने। एंड आई बिलीव सिर्फ इंडस्ट्री के विच नहीं, इन सारे कितने खत्म करना चाहिए। सत श्री अकाल दोस्तों, मैं गाय तो सारे का स्वागत है देसी चैनल पर। तो सारे का अज मूड घेंट होने वाला है क्योंकि मेरे नाल है घेंट जी कुड़ी सारा गुरपाल जी का ही वाइब हमेशा चंगी रहती है। बहुत बहुत स्वागत है जी एंड बहुत खूबसूरत लग रहे। सत श्री अकाल जी, थैंक यू सो मच जी, थैंक यू। सब तो पहला सवाल यही है, सारा कहती कि चिल मूड, सारा कहती गुड वाइब्स, सारा कहती लुच्चा ना हो। यस सारा कहती जस्ट छा जाओ तो छावा नहीं। मैंने अभी अभी वो बनाया लोगो, वेखन जाओ सारा नहीं, वेखन जाओ शावानी गिरधारी लाल फीचरिंग सारा गुरपाल। वाह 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 वाह। लगता है हम सू नवा शायर भी मिलने वाला है एक। बस जेड़ी जेड़ी हूँ मैं वर्ड किदा यूज़ करा, जेड़ी पूरी कर एग्जैक्टली तो जेड़ा लेवल मेरे इंस्टाग्राम से लोगों ने चलाया होया ना हर गल दे विच, बड़ी बरसी खटन गया सी खटके लिया अंदा तारा हाए सारा हाए सारा हाए जिद्दां दे मेरे वो बनते ने ना, तो मैं शेयर करती हाँ। ए तो मैं स्पेशल वीडियो बनाऊंगी एक दिन, तो कई ने सिरा ही लाया हुंदा मैं इदा हो जाने यार क्यों यार तारा पाया खलारा बहुत नैगेटिव कह तुम मैं इदा ही हो जानी हाँ। और नैगेटिविटी कि डील करते हो, समटाइम्स नैगेटिविटी इज ऑलसो एंटरटेनिंग। नहीं नहीं वह तो बहुत पॉजिटिव चीज़ है, मैंने बहुत मज़ा आता कीप डूइंग इट कीप डूइंग इट, ठीक है। बट हाँ यार इट्स अपॉन यू, तुम कि चीज़ में लैना नैगेटिव दे। मैं चाहवा तो ये चीज़ नहीं यार, मेरा फैनस का प्यार है, गल भी तो करते हैं। मैं कहनी हाँ मेरी गल होंगी है तो ही तो गल है, तो दैट इज़ द वन थिंग, जस्ट बी हैप्पी। एनी नैगेटिविटी नैगेटिविटी तो जितने मैं फील हो जाए मैं भज लैनी हाँ 125 की स्पीड से। कहते कहावत है कि कोई कुड़ी ने दूजी कुड़ी देख के खुश नहीं होती, पर मैंने लगता है कि शावानी गिरधारी लाल में ना सारे किरदार सारिया फीमेल एक्ट्रेसिस एक दूजे को देख के बहुत ज़्यादा खुश ने कि यार इस फिल्म हर एक्ट्रेस में बकायदा स्पेस भी मिली है और बकायदा हर एक्ट्रेस का गिप्पी गरेवाल किरदार भी नज़र खूब नज़र आ रहा। हाँ इट जस्ट नॉट अबाउट मूवी, मूवी के चलो बहुत सोहनी है, बहुत वधिया वधिया, मैं तनू हूनी मिली हाँ, शी सच अ ब्यूटीफुल गर्ल, बहुत वधिया है ना, तो पायल राजपूत ऑल दिस कितने वधिया एक्टर है, सारे वधिया ने यार। इट्स नॉट अबाउट जस्ट मूवी दे विच तुसी पॉजिटिवली उन्हों कहो कि यार हाँ बढ़िया है ना, यार मैं तो इन्नी खुश होनी हाँ जो कुछ भी पॉजिटिव होंदा किसी की भी लाइफ दे विच, हर एक इंसान दे विच। ओ एदा ही नहीं कि मैं कैमरे ते तां कह रही, मैं सच्ची कह रही हाँ मैनू कोई भी कुड़ी सोहनी है, इट्स नॉट अबाउट कि वो कपड़ियां करके सोहनी है यार, कई का कुछ वधिया है, किसी का कुछ वधिया है, किसी का कुछ वधिया है। सो जस्ट एप्रीशिएट द ब्यूटी, सो बेसिकली जस्ट बी हैप्पी, सारे नू एप्रीशिएट करो, वधिया करो, चिल रहो, ज़्यादा टेंशन लैन की लोड़ नहीं हैगी। कुड़ियां सारिया सोहनिया ने, मुंडे सारे सोहने, तुसी आप दे आप च सब तो सोहने हो बस। अच्छा गिप्पी गरेवाल नू किरदार ने तो लुच्चा कह दिता, बट लुच्चा ऐ नाल भाजी शब्द भी जुड़ जाता, ऑफ कैमरा गिप्पी भाजी, तो इन कैमरा आप लुच्चा कह दें। सो इस चीज़ को मैनेज करना कितना औखा है यार, आर्टिस्ट हाँ की करिए की कर सकते हैं आप, कहना पैंदा है जो डिमांड है सर दी, जो कैमरे से डिमांड करनी पैंदी है। बट यस इन रियल लाइफ आई वुड से ही सच अ फनी गाय, मतलब ही सच अ फनी गाय। जो वो आ गए तो कोई ना कि इदा की गल है तो डम्मू इदा ही रहना, सो सारी वाइब्स की गल है, सारी एनर्जी की गल आ, सैट से भी सेम सी इन्हों की, तो सैट से भी सब चीज़ें इदा ही सेम रही ने। मैं बहुत थैंकफुल हाँ सीरियसली विद ऑल माई हार्ट, वेरी थैंकफुल कि हमल ना सैकेंड मूवी की है, तो मोर टू गो। सारा किरदार ने बहुत सारिया चीज़ा जो एक्सपैरिमेंट करन का भी मौका दिता, थोड़ी लुक जी है प्रॉपर टिपिकल पंजाबी गर्ल वाली हैगी है, जिन्हों सज्जन सवरन का बहुत ज़्यादा शौक हैगा, जी अप टू डेट रहना चाहती है, और जी चुलबुली भी बहुत है, कि ना कि सारा नाल बहुत ज़्यादा यह किरदार मिलता। हाँ बिल्कुल, तो मैं उही तो कहना चीज़ है कि ज़्यादा मेहनत करने की लड़ ही नहीं पी, आप तो है ही इदा दे, आप है ही इदा दे, उन्होंने कहा जी इदा का, मैं कहा अच्छा वो तो मैं है ही, चलो ठीक है कोई चक्कर नहीं कर लें, तो कदों टाइम लंघ गया, शूट कदों कंप्लीट हो गया पता ही नहीं लग्या एक्चुअली दे विच, ते बहुत वधिया। इन्ना याद है मैंने कि नवरात्रे चल रहे सी, मेरे व्रत सीगे ते सवेर तो लेके रह के काम किया। अरे यार नहीं हम मतलब पता नवरात्रियां दी खासियत की होंदी है, खाण नू ऑप्शन बहुत होंदे है। अच्छा पर ए भी चीज है कि खाण नू भी ऑप्शन कुछ ऐसी होंदी है जिन्ना भार बहुत वधदा, आलू खा खा के ते बंदा मोटा
ਨਹੀਂ ਨਹੀਂ ਇੰਨੇ ਮੈਂ ਆਲੂ ਖਾਧੇ ਨਹੀਂ ਮੈਂ ਕੁੱਟੂ ਦਾ ਆਟਾ ਖਾਧਾ ਹੋਇਆ ਬਹੁਤ ਜ਼ਿਆਦਾ ਕੁੱਟੀ ਦਾ ਆਟਾ ਦਾ ਨਹੀਂ ਭਾਰ ਵੱਧਦਾ ਵੱਧਦਾ ਉਹ ਪਤਾ ਨਹੀਂ ਭਾਰ ਸਿਰਫ ਇੱਥੋਂ ਵੱਧਦਾ ਪਤਾ ਅੱਛਾ ਭਾਰ ਸਿਰਫ ਸੋਚ ਸੋਚ ਕੇ ਵੱਧਦਾ ਨਹੀਂ ਤਾਂ ਭਾਰ ਭੂਰ ਨਹੀਂ ਵੱਧਦਾ ਕੁਛ ਨਹੀਂ ਹੁੰਦਾ ਅਤੇ ਭਾਰ ਵੱਧ ਵੀ ਗਿਆ ਤਾਂ ਫਿਰ ਕੀ ਹੋ ਗਿਆ ਫਰਕ ਨਹੀਂ ਪੈਂਦਾ ਕੋਈ ਨਹੀਂ ਫਰਕ ਪੈਂਦਾ ਯਾਰ ਅੱਛਾ ਇੱਕ ਹੋਰ ਚੀਜ਼ ਹੈਗੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਕੁੜੀਆਂ ਗੋਲੂ ਮੋਲੂ ਹੁੰਦੀਆਂ ਨੇ ਜੇ ਉਹ ਕਿਤੇ ਸਪਨਾ ਲੈ ਲੈਣ ਕਿ ਅਸੀਂ ਐਕਟਰਸ ਬਣਾ ਘਰ ਦੇ ਕਹਿੰਦੇ ਐਡੀ ਤੋਂ ਫਿੱਟੀ ਪਈ ਹੈਗੀ ਆ ਸਰ ਡੂ ਯੂ ਰੀਅਲੀ ਥਿੰਕ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇਹ ਚੀਜ਼ਾਂ ਮੈਟਰ ਕਰਦੀਆਂ ਨੇ ਕਿ ਹਾਂ ਅਗਰ ਤੁਹਾਨੂੰ ਫੀਮੇਲ ਬੀਂਗ ਅ ਫੀਮੇਲ ਤੁਹਾਨੂੰ ਲੀਨ ਬਾਡੀ ਚਾਹੀਦੀ ਹੈਗੀ ਆ ਕਿਉਂਕਿ ਬਾਲੀਵੁੱਡ ਦੇ ਵਿੱਚ ਹੁਣ ਇਹ ਬੈਰੀਅਰ ਜਿਹੜਾ ਹਟਾ ਦਿੱਤਾ ਗਿਆ ਸੀ ਬਹੁਤ ਐਕਟਰਸਿਸ ਦੇਖੀਆਂ ਨੇ ਜਿਹੜੀਆਂ ਪਲੱਸ ਸਾਈਜ਼ ਵੀ ਨੇ ਜਾਂ ਉਹਨਾਂ ਦੇ ਵੇਟ ਪੁੱਟ ਆਨ ਹੁੰਦੇ ਰਹਿੰਦੇ ਨੇ ਉਹਨਾਂ ਨੂੰ ਇਹ ਚੀਜ਼ ਬਾਦਰ ਨਹੀਂ ਕਰਦੀ ਬਟ ਪੰਜਾਬੀ ਸਿਨੇਮਾ ਦੇ ਵਿੱਚ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਤੁਸੀਂ ਜਰਨੀ ਦੇਖੀ ਹੈ ਇਹ ਚੀਜ਼ਾਂ ਮੈਟਰ ਕਰਦੀ ਯਾਰ ਬਿਸ਼ੰਬਰ ਯੂ ਗੋਨਾ ਲਵ ਮਾਈ ਆਨਸਰ ਸ਼ੀ ਇਜ਼ ਮਾਈ ਲਵਲੀ ਫਰੈਂਡ ਇਫ ਯੂ ਨੋ ਬਿਸ਼ੰਬਰ ਦਾਸ ਅਤੇ ਉਹਨੇ ਇੱਕ ਬਹੁਤ ਵਧੀਆ ਚੀਜ਼ ਸੈਟਅਪ ਕਰਦੀ ਹੈ ਸ਼ੀ ਇਜ਼ ਏਸ਼ੀਆਜ਼ ਪਲੱਸ ਸਾਈਜ਼ ਮਾਡਲ ਫਸਟ ਹੈ ਨਾ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਪਹਿਲਾਂ ਇਹ ਚੀਜ਼ਾਂ ਬਹੁਤ ਕੰਸੀਡਰ ਕੀਤੀਆਂ ਜਾਂਦੀਆਂ ਸੀਗੀਆਂ ਬਹੁਤ ਜ਼ਿਆਦਾ ਸਾਨੂੰ ਵੀ ਕਮੈਂਟ ਕੀਤੇ ਜਾਂਦੇ ਸੀਗੇ ਦੋ ਮੈਂ ਟੱਚ ਵੱਡ ਮੈਂ ਠੀਕ ਰਹੀ ਹਾਂ ਬਟ ਇਟ ਇਜ਼ ਨੋਟ ਅਬਾਊਟ ਕਿ ਤੁਸੀਂ ਪਤਲੇ ਹੋ ਜਾਂ ਮੋਟੇ ਹੋ ਜਾਂ ਤੁਹਾਨੂੰ ਕਿਸੇ ਦੀ ਬੋਡੀ ਬਾਰੇ ਕੁਛ ਨਹੀਂ ਪਤਾ ਵੀ ਕਿਹੜਾ ਇਨਸਾਨ ਕਿਹੜੀ ਪ੍ਰੋਬਲਮ ਦੇ ਵਿੱਚ ਹੈ ਉਹ ਕਿਉਂ ਨਹੀਂ ਐਕਸਰਸਾਈਜ਼ ਕਰ ਪਾ ਰਿਹਾ ਜਾਂ ਫਿਰ ਕੁਛ ਕੁੜੀ ਨੂੰ ਕੀ ਦਿੱਕਤ ਆ ਉਹਨੂੰ ਮੈਡੀਕਲ ਕੋਈ ਇਸ਼ੂਜ਼ ਹੋ ਸਕਦੇ ਆ ਸਟੋਪ ਜੱਜਿੰਗ ਪੀਪਲ ਮੈਂ ਕਹਿੰਦੀ ਹਾਂ ਇਟਸ ਨੋਟ ਅਬਾਊਟ ਬਾਲੀਵੁੱਡ ਔਰ ਹਾਲੀਵੁੱਡ ਇਟਸ ਨੋਟ ਜਸਟ ਦੈਟ ਨੋਰਮਲ ਲਾਈਫ ਦੇ ਕੈਮਰੇ ਤੋਂ ਹਟ ਕੇ ਜੇ ਆਪਾਂ ਗੱਲ ਕਰੀਏ ਜੇ ਤੁਸੀਂ ਕਿਤੇ ਵੈਸੇ ਵੀ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਜੱਜਮੈਂਟ ਜਦੋਂ ਤੁਹਾਡੀ ਬੋਡੀ ਅਤੇ ਫੇਸ 'ਤੇ ਇਹਨਾਂ ਚੀਜ਼ਾਂ 'ਤੇ ਮਿਲਦਾ ਉਹ ਬਹੁਤ ਗਲਤ ਹੈ ਬਿਊਟੀ ਹਰ ਪੈਕੇਜ 'ਚ ਆਉਂਦੀ ਆ ਬਿਊਟੀ ਦਾ ਮਤਲਬ ਲੀਨ ਹੋਣਾ ਪਤਲੇ ਹੋਣਾ ਗੋਰੇ ਹੋਣਾ ਲੰਬੇ ਹੋਣਾ ਇਹ ਚੀਜ਼ਾਂ ਇਹ ਬਿਊਟੀ ਬੈਰੀਅਰਸ ਨੇ ਐਂਡ ਆਈ ਬਿਲੀਵ ਸਿਰਫ ਇੰਡਸਟਰੀ ਦੇ ਵਿੱਚ ਨਹੀਂ ਇਹਨੂੰ ਸਾਰੇ ਕਿਤੇ ਖਤਮ ਕਰਨਾ ਚਾਹੀਦਾ ਮੈਂ ਇੰਨੀ ਜੇ ਮੈਂ ਬੋਲੀਵੁੱਡ ਦੀ ਗੱਲ ਕਰਾਂ ਜਿੰਨੀ ਮਤਲਬ ਬਰਾਊਨ ਸਕਿਨ ਅਤੇ ਡਾਰਕ ਸਕਿਨ ਕੁੜੀਆਂ ਨੇ ਯਾਰ ਉਹ ਹੋਰ ਅਲੱਗ ਲੱਗਦੇ ਆ ਮਤਲਬ ਤੁਸੀਂ ਹਰ ਕੋਈ ਆਪਣੇ ਤੁਸੀਂ ਵਧੀਆ ਐਕਟਰ ਹੋਣੇ ਚਾਹੀਦੇ ਆ ਤੁਸੀਂ ਵਧੀਆ ਪਰਫੋਰਮਰ ਹੋਣੇ ਚਾਹੀਦੇ ਆ ਉਹ ਕਿਤੇ ਜ਼ਿਆਦਾ ਇੰਪੋਰਟੈਂਟ ਹੈ ਇਸ ਚੀਜ਼ ਤੋਂ ਕਿ ਤੁਸੀਂ ਕਿੰਨੇ ਪਤਲੇ ਹੋ ਜਾਂ ਤੁਹਾਨੂੰ ਕਿਸੇ ਤੁਹਾਡੀ ਹਾਈਟ ਕਿੰਨੀ ਆ ਅਨਡਾਊਟਡਲੀ ਮੈਂ ਐਕਸਰਸਾਈਜ਼ ਕਿਉਂ ਕਰਦੀ ਹਾਂ ਮੈਂ ਬਹੁਤ ਚੀਜ਼ਾਂ ਕਰਦੀ ਹਾਂ ਐਕਸਰਸਾਈਜ਼ ਵੀ ਕਰਦੀ ਹਾਂ ਮੈਂ MMA ਟ੍ਰੇਨਿੰਗ ਵੀ ਕਰਦੀ ਹਾਂ ਮੈਂ ਹੋਰਸ ਰਾਈਡਿੰਗ ਵੀ ਕਰਦੀ ਹਾਂ ਮੈਂ ਸਾਰੀ ਚੀਜ਼ਾਂ ਕਰਦੀ ਹਾਂ ਉਹਦਾ ਰੀਜ਼ਨ ਇਹ ਨਹੀਂ ਗਾ ਕਿ ਮੈਂ ਪਤਲੇ ਰਹਿਣਾ ਉਹਦਾ ਰੀਜ਼ਨ ਹੈਗਾ ਕਿ ਮੈਂ ਫਿੱਟ ਰਹਿਣਾ ਮੈਂ ਆਪਦੀ ਹੈਲਥ ਸੈੱਟ ਰੱਖਣੀ ਹੈ ਕਿਉਂਕਿ ਟੱਚਵੁੱਡ ਜੇ ਮੈਂ ਅੱਜ ਕਰ ਸਕਦੀ ਹਾਂ ਤਾਂ ਮੇਰੀ ਇਨਵੈਸਟਮੈਂਟ ਸਭ ਤੋਂ ਵੱਡੀ ਮੇਰੀ ਹੈਲਥ ਹੋਣੀ ਚਾਹੀਦੀ ਹੈ ਤਾਂ ਮੈਂ ਉਹਦੇ ਲਈ ਕਰਦੀ ਹਾਂ ਉਹ ਇਫ ਯੂ ਵਾਂਟ ਟੂ ਡੂ ਇਟ ਜੇ ਕਰ ਸਕਦੇ ਹੋ ਤਾਂ ਕਰੋ ਕਿਉਂਕਿ ਉਹ ਤੋਂ ਚੰਗਾ ਤਾਂ ਕੁਛ ਹੈ ਹੀ ਨਹੀਂ ਖੁਸ਼ ਰਹੋ ਅਤੇ ਵਧੀਆ ਦਿਖੋ ਅਤੇ ਕੋਨਫੀਡੈਂਸ ਵਧੀਆ ਰਹਿੰਦਾ ਅੱਜ ਵਧੀਆ ਕੁਛ ਵੀ ਪਾ ਲਵੋ ਚੱਕ ਕੇ ਹੈ ਨਾ ਮੈਂ ਵਧੀਆ ਰਹਿੰਦਾ ਬਟ ਕੰਪੈਰੀਜ਼ਨ ਜਾਂ ਫਿਰ ਉਹ ਨਹੀਂ ਗਾ ਕਿ ਯਾਰ ਉਹ ਪਤਲੀ ਆ ਤਾਂ ਪਤਲੇ ਹੋਣਾ ਨਹੀਂ ਜਿੱਥੇ ਕਰ ਸਕਦੇ ਹੋ ਕਰੋ ਹੈਲਥ ਦਾ ਧਿਆਨ ਰੱਖੋ ਹੈਲਥ ਇੰਪੋਰਟੈਂਟ ਹੈ ਸੋ ਹਾਰਸ ਰਾਈਡਿੰਗ ਕਿੱਦਾਂ ਚੱਲ ਰਹੀ ਹੈਗੀ ਬਿਕੋਜ਼ ਤੁਹਾਡੀਆਂ ਫੋਟੋਜ਼ ਬਹੁਤ ਤੁਸੀਂ ਸ਼ੇਅਰ ਕਰਦੇ ਹੋ ਗਿਆ ਇੱਕ ਨਵਾਂ ਹੀ ਮੈਨੂੰ ਲੱਗਦਾ ਸਾਰਾ ਦਾ ਇੱਕ ਨਵਾਂ ਹੀ ਡ੍ਰੀਮ ਕਹਿ ਸਕਦੇ ਹਾਂ ਸ਼ੌਂਕ ਕਹਿ ਸਕਦੇ ਹਾਂ ਜਿਹੜਾ ਹੁਣ ਉਹ ਪੂਰਾ ਕਰ ਆਈ ਲਵ ਇਟ ਮੈਨੂੰ ਬਹੁਤ ਵਧੀਆ ਮੈਂ ਬਹੁਤ ਟਾਈਮ ਤੋਂ ਸੋਚ ਰਹੀ ਸੀਗੀ ਕਿ ਮੈਂ ਹਾਰਸ ਰਾਈਡਿੰਗ ਸ਼ੁਰੂ ਕਰਨੀ ਹੈ ਅਤੇ ਹੁਣ ਫਾਈਨਲੀ ਮੈਂ ਕੈਂਟਰਿੰਗ 'ਤੇ ਆ ਚੁੱਕੀ ਹਾਂ ਕੈਂਟਰਿੰਗ ਹੁੰਦਾ ਹੈ ਕਿ ਭਜਾਉਣਾ ਘੋੜੇ ਨੂੰ ਵਧੀਆ ਤਰੀਕੇ ਉਸ ਤੋਂ ਬਾਅਦ ਇੱਕ ਹੋਰ ਹੁੰਦਾ ਜਿਸ 'ਚ ਘੋੜਾ ਬਹੁਤ ਤੇਜ਼ ਭੱਜਦਾ ਤਾਂ ਫਿਰ ਜੰਪ ਹੁੰਦੀ ਹੈ ਸੋ ਮੈਂ ਐਕਸਪੈਕਟ ਕਰ ਰਹੀ ਹਾਂ ਕਿ ਨੈਕਸਟ ਮੰਥ ਤੱਕ ਮੈਂ ਜੰਪ ਕਰ ਲੂੰਗੀ ਡਰ ਨਹੀਂ ਲੱਗਦਾ ਕਿਤੇ ਘੋੜਾ ਲੈ ਕੇ ਨਾ ਮੈਨੂੰ ਭੱਜੇ ਉਹੀ ਤਾਂ ਗੱਲ ਹੈ ਸਾਰੀ ਉਹੀ ਤਾਂ ਕੰਟਰੋਲ ਕਰਨਾ ਉਹੀ ਤਾਂ ਫਿਰ ਤਾਂ ਹੀ ਤਾਂ ਸਭ ਚੀਜ਼ਾਂ ਕੰਟਰੋਲ 'ਚ ਆ ਸਭ ਚੀਜ਼ਾਂ ਤੁਹਾਨੂੰ ਸਿਖਾਈ ਜਾਂਦੀਆਂ ਮੈਂ ਫਸਟ ਡੇ ਜਦੋਂ ਘੋੜੇ 'ਤੇ ਬੈਠਾ ਮੈਨੂੰ ਲੱਗਿਆ ਮੈਂ ਕਿਹਾ ਯਾਰ ਇਹ ਤਾਂ ਚਲੋ ਕੇ ਮਾਰ ਰਹਾ ਹੈ ਮੈਨੂੰ ਬਟ ਨਹੀਂ ਉਹ ਸੈੱਟ ਰਿਹਾ ਕੰਮ ਉਹ ਸਾਡੇ ਟ੍ਰੇਨਰ ਬਹੁਤ ਵਧੀਆ ਨੇਗੇ ਅਤੇ ਬਹੁਤ ਵਧੀਆ ਰਿਹਾ ਅਤੇ ਚੰਡੀਗੜ੍ਹ ਹੋਰਸ ਰਾਈਡਿੰਗ ਮੈਂ ਕਰਦੀ ਹਾਂ ਹੋਰਸ ਰਾਈਡਿੰਗ ਸੁਸਾਇਟੀ ਉੱਥੇ ਕਰਦੀ ਹਾਂ ਅਤੇ ਬਹੁਤ ਵਧੀਆ ਰਿਹਾ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਅਤੇ ਅੱਗੇ ਵੀ ਵਧੀਆ ਚੱਲਦਾ ਰਹੇ ਬਸ ਅਤੇ ਗਾਣਿਆਂ ਦਾ ਸਿਲਸਿਲਾ ਕਿੱਦਾਂ ਚੱਲ ਰਿਹਾ ਹੈਗਾ ਹੁਣ ਸਾਰਾ ਜਿਹੜੀ ਰੀਲਸ ਪਾਉਂਦੀ ਰਹਿੰਦੀ ਹੈ ਸਾਰਿਆਂ ਨੂੰ ਐਂਟਰਟੇਨ ਕਰਦੀ ਰਹਿੰਦੀ ਹੈ ਬਟ ਹੁਣ ਆਪਣਾ ਕੋਈ ਹੋਰ ਟਰੈਕ ਜਿਹੜਾ ਤੁਸੀਂ ਰਿਲੀਜ਼ ਯੈਸ ਯੈਸ ਹੁਣ ਮੇਰੀ ਐਕਚੁਲੀ ਆਈ ਐਮ ਪਲੈਨਿੰਗ ਟੂ ਰਿਲੀਜ਼ ਕਪਲ ਆਫ ਸੌਂਗਸ ਆਲ ਟੁਗੈਦਰ ਕਿਉਂਕਿ ਕਾਫੀ ਟਾਈਮ ਹੋ ਗਿਆ ਮੈਂ ਗਾਣਾ ਨਹੀਂ ਕੀਤਾ ਮਤਲਬ ਖੁਦ ਦਾ ਸੋ ਮੈਂ ਹੁਣ ਮੇਰਾ ਕੰਸਨਟ੍ਰੇਸ਼ਨ ਉੱਥੇ ਹੈ ਮੂਵੀ ਚੱਲਦੀ ਆ ਪਈ ਐਕਚੁਲੀ ਮੈਂ ਨਾ ਸਾਊਥ ਸਿਨੇਮਾ ਨਾਲ ਜਦੋਂ ਕੰਮ ਕਰਦੀ ਹਾਂ ਤਾਂ ਆਪਾਂ ਸਾਊਥ 'ਚ ਹੁੰਦੇ ਹਾਂ ਅਤੇ ਉੱਥੇ ਉਹ ਮਿਊਜ਼ਿਕ ਵਾਲਾ ਮਾਹੌਲ ਨਹੀਂ ਹੈਗਾ ਅਤੇ ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਉਦੋਂ ਤੁਹਾਨੂੰ ਹੁੰਦਾ ਕਿ ਯਾਰ ਹੁਣ ਸਟੂਡੀਓ ਜਾਣਾ ਹੁਣ ਗਾਣਾ ਬਣਾਉਣਾ ਸੋ ਬੇਸਿਕਲੀ ਮੈਨੂੰ ਇੱਦਾਂ ਮੇਨ ਹੈ ਹੁਣ ਕਿ ਹੁਣ ਗਾਣੇ ਬਣਾਏ ਹੋਏ ਆ ਜਿਹੜੇ ਹੁਣ ਰਿਲੀਜ਼ਿੰਗ ਤਾਂ ਕਰੀਏ ਅਤੇ ਸਭ ਮਤਲਬ ਰਿਲੀਜ਼ ਕਰੀਏ ਅਤੇ ਅੱਗੇ ਹੁਣ ਇਨਫੈਕਟ ਮੈਂ ਹੁਣੀ ਥੋੜ੍ਹੇ ਦਿਨ ਪਹਿਲਾਂ ਸ਼ੂਟ ਕਰਕੇ ਹਟੀ ਹਾਂ ਅਤੇ ਮੈਂ ਹੁਣ ਉਹਨੂੰ ਮੈਸੇਜ ਹੀ ਕਰਨ ਲੱਗੀ ਹਾਂ ਸ਼ਿਵਜੋਤ ਨੂੰ ਮੈਸੇਜ ਕਰਨ ਲੱਗੀ ਹਾਂ ਕਿ ਕਦੋਂ ਰਿਲੀਜ਼ ਕਰਨਾ ਅਤੇ ਉਹ ਗਾਣਾ ਬਹੁਤ ਵਧੀਆ ਇਟਸ ਐਕਚੁਲੀ
ਐਕਚੁਅਲੀ ਮਾਈ ਸੌਂਗ ਯੈਸ ਪਰ ਫੀਚਰਿੰਗ ਸ਼ਿਵਜੋਤ ਸ਼ਿਵਜੋਤ ਦਾ ਇੱਕ ਪੂਰਾ ਬਹੁਤ ਸੋਹਣਾ ਇੱਕ ਅੰਤਰਾ ਆਇਆ ਸ਼ਿਵਜੋਤ ਦਾ ਬਹੁਤ ਸੋਹਣਾ ਸ਼ਿਵਜੋਤ ਨੇ ਲਿਖਿਆ ਹੈ ਉਹ ਅਤੇ ਉਹ ਗਾਣਾ ਬਹੁਤ ਵਿੱਕੀ ਸੰਧੂ ਨੇ ਜਿਨ੍ਹਾਂ ਨੇ ਆਈ ਥਿੰਕ ਲੈ ਦੋ ਛੱਲਾ ਛੱਲਾ ਡਾਇਮੰਡ ਦਾ ਉਹ ਵਾਲਾ ਗਾਣਾ ਲਿਖਿਆ ਸੀਗਾ ਹੋਰ ਵੀ ਕਾਫੀ ਵਿੱਕੀ ਸੰਧੂ ਨੇ ਗਾਣੇ ਲਿਖੇ ਅਤੇ ਉਹ ਗਾਣਾ ਹੈਗਾ ਬਹੁਤ ਛੇਤੀ ਮੈਂ ਨਾਮ ਵੀ ਅਨਾਊਂਸ ਕਰੂੰਗੀ ਆਪਦੇ ਸੋਸ਼ਲ ਮੀਡੀਆ 'ਤੇ ਸੋ ਕੀਪ ਲਵਿੰਗ ਅਤੇ ਨਾਲ ਅਸੀਂ ਸਾਰੀਆਂ ਚੀਜ਼ਾਂ ਪ੍ਰਮੋਸ਼ਨ ਵੀ ਕਰ ਦੇਣੀ ਹੈਗੀ ਹੈ ਨਾ ਪਤਾ ਹੀ ਹੈ ਫਿਰ ਇਹ ਹੁਨਰ ਐਕਟਰਸ ਦੇ ਵਿੱਚ ਹੁੰਦਾ ਹੀ ਹੈ ਸਾਰਾ ਇੱਕ ਗਾਣਾ ਹੋ ਜਾਏ ਬਿਕਾਜ਼ ਜਿਹੜਾ ਚਿਲ ਮੋਡ ਜਿਹਾ ਚੱਲ ਰਿਹਾ ਨਾ ਇੱਕ ਵਧੀਆ ਜਿਹਾ ਚਿਲ ਜਿਹਾ ਗਾਣਾ ਸੁਣ ਕੋਈ ਵੀ ਨੀ ਇੱਕ ਮੇਰੀ ਅੱਖ ਕਾਸ਼ਣੀ ਦੂਜਾ ਰਾਤ ਦੇ ਉਹ ਨੀਂਦਰ ਨੇ ਮਾਰਿਆ ਸ਼ੀਸ਼ੇ ਨੂੰ ਤਰੇੜ ਪੈ ਗਈ ਹੋ ਸ਼ੀਸ਼ੇ ਨੂੰ ਤਰੇੜ ਪੈ ਗਈ ਵਾਲ ਵੋਂਦੀ ਨੇ ਧਿਆਨ ਜਦੋਂ ਮਾਰਿਆ ਇੱਕ ਮੇਰੀ ਅੱਖ ਕਾਸ਼ਣੀ ਨੇ ਲੁੱਟ ਲੈਣਾ ਸਾਰਾ ਮੇਲਾ ਸੋ ਔਰ ਦਾ ਬੈਸਟ ਇਹ ਫਿਲਮ ਜਿਹੜੀ ਹੈ ਬਹੁਤ ਵਧੀਆ ਹੋਏਗੀ ਅਤੇ ਤੁਹਾਡੇ ਗਾਣਿਆਂ ਦਾ ਵੀ ਸਾਨੂੰ ਥੈਂਕ ਯੂ ਸੋ ਮੱਚ ਦੇਸੀ ਚੈਨਲ ਥੈਂਕ ਯੂ ਸੋ ਮੱਚ ਫੋਰ ਟਾਕਿੰਗ ਥੈਂਕ ਯੂ ਸੀਗੇ ਸਾਡੇ ਨਾਲ ਸਾਰਾ ਗੁਰਪਾਲ ਫਿਲਮ ਦੇਖਿਆ ਉਹ 17 ਤਰੀਕ ਨੂੰ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਲਈ ਇੰਨਾ ਜਲਦੀ ਫਿਰ ਤੋਂ ਮੁਲਾਕਾਤ ਹੋਵੇਗੀ ਤਦ ਤੱਕ ਲਈ ਤੁਹਾਡਾ ਅਤੇ ਮੇਰਾ ਰੱਬ ਰਾਖਾ।